ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦ ਰਾਗ ਗੂਜਰੀ ਮਹਲਾ ਪਹਿਲਾ ਚੌਪਦੀ ਘਰ ਪਹਿਲਾ ਤੇਰਾ ਨਾਮ ਕਰੀ ਚਨਣਾਠੀਆ ਜੇ ਮਨ ਉਰਸਾ ਹੋਈ ਕਰਣੀ ਕੋੰਗੂ ਜੇਰ ਲਾਏ ਘਟ ਅੰਤਰ ਪੂਜਾ ਹੋਈ ਪੂਜਾ ਕੀਚੇ ਨਾਮ ਧਿਆਇ ਬਿਨ ਨਾਵੈ ਪੂਜ ਨਾ ਹੋਈ ਰਹਾਉ ਬਾਹਰ ਦੇਵ ਪਖਾਲੀਆ ਹੈ ਜੇ ਮਨ ਧੋਵੈ ਕੋਈ ਝੂਠ ਲਹੈ ਜੀਉ ਮਾਂਜੀਆ ਹੈ ਮੋਖ ਪਿਆਣਾ ਹੋਈ ਵਾਸੂ ਮਿਲ ਹੈ ਚੰਗੀਆਂ ਆਈਆਂ ਖੜ ਖਾ ਵਹ ਅਮਰਤ ਦੇ ਨਾਮ ਬਹਿਉਣੇ ਆਦਮੀ ਤ੍ਰਗ ਜੀਵਨ ਕਰਮ ਕਰੇ ਹੀ ਨੇੜਾ ਹੈ ਦੂਰ ਨਾ ਜਾਣੇ ਹੋ ਨਿਤ ਸਾਰੇ ਸਮਾਲੇ ਜੋ ਦੇਵ ਸੋ ਖਾਵਣਾ ਕਹੋ ਨਾਨਕ ਸਾਚਾ ਹੀ ਗੂਜਰੀ ਮਹਲਾ ਪਹਿਲਾ ਨਾਵ ਕਮਲ ਤੇ ਬ੍ਰਹਮਾ ਉਪਜਾਇ ਬੇਦ ਪੜ ਹੈ ਮੁਖ ਕੰਠ ਸਵਾਰ ਤਾਕੂ ਅੰਤਨਾਂ ਜਾਈ ਲਖਣਾ ਆਵਤ ਜਾਤ ਰਹੇ ਗੁਬਾਰ ਪ੍ਰੀਤਮ ਕਿਉ ਬਿਸਰ ਹੈ ਮੇਰੇ ਪ੍ਰਾਣ ਆਧਾਰ ਜਾਂ ਕੀ ਭਗਤ ਕਰ ਹੈ ਜਨ ਪੂਰੇ ਮਨ ਜਨ ਸੇਵਾ ਹੈ ਗੁਰ ਵਿਚਾਰ ਰਹਾਓ ਰਵ ਸਸ ਦੀਪਕ ਜਾ ਕੇ ਤ੍ਰੈ ਭਵਨ ਏਕਾ ਜੋਤ ਮੁਰਾਰ ਗੁਰਮੁਖ ਹੋਏ ਸੋ ਅਹਨਸ ਨਿਰਮਲ ਮਨ ਮੁਖ ਰਹਿਣ ਅੰਧਾਰ ਸੇਦ ਸਮਾਦ ਕਰਹਿ ਨਿਤ ਝਗਰਾ ਦੋ ਲੋਚਨ ਕਿਆ ਹੀ ਰਾਇ ਅੰਤਰ ਜੋਤ ਸ਼ਬਦ ਧੁਨ ਜਾਗੈ ਸਤ ਗੁਰ ਝਗਰ ਨਵੀ ਰਾਇ ਸੋਰ ਨਰਨਾਥ ਬੇਅੰਤ ਅਜੋਨੀ ਸਾਚੈ ਮਹਿਲ ਅਪਾਰਾ ਨਾਨਕ ਸਹਿਜ ਮਿਲੇ ਜਗ ਜੀਵਨ ਨਦਰ ਕਰਹੋ ਨਿਸਤਾਰਾ ਰਾਗ ਗੂਜਰੀ ਮਹਲਾ ਤੀਜਾ ਘਰ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਦਰੇਗਾ ਇਹ ਬਈ ਹਾ ਜੀਵਨਾ ਜੇ ਤਹਰ ਪ੍ਰੀਤ ਨਾ ਪਾਏ ਜੇ ਤ ਕੰਮ ਹਰ ਬੀਸਰ ਹੈ ਦੂਜਾ ਲਗਾਏ ਜਾਏ ਐਸਾ ਸਤਗੁਰ ਸੇਵੀਐ ਮਨ ਜੇ ਤ ਸੇਵੀਐ ਗੋਬਿੰਦ ਪ੍ਰੀਤ ਉਪਜੈ ਅਬਰ ਬਿਸਰ ਸਭ ਜਾਏ ਹਰ ਸੇਤੀ ਚਿਤ ਗਾਹ ਰਹੈ ਜਰਾ ਕਾ ਭਾਉ ਨਾ ਹੋਬਈ ਜੀਵਨ ਪਦਵੀ ਪਾਏ ਰਹਾਓ ਗੋਬਿੰਦ ਪ੍ਰੀਤ ਸਿਉ ਇਕ ਸਹਿਜ ਉਪਜਿਆ ਬੇਖ ਜੈਸੀ ਭਗਤ ਬਣੀ ਆਪ ਸੇਤੀ ਆਪ ਖਾਇ ਤਾ ਮਨ ਨਿਰਮਲ ਹੋਆ ਜੋਤੀ ਜੋਤ ਸਮਾਈ ਬੇਨ ਭਾਗਾ ਐਸਾ ਸਤਗੁਰ ਨਾ ਪਾਈਆ ਹੈ ਜੇ ਲੋਚੈ ਸਭ ਕੋਈ ਊੜਾ ਕੀ ਪਾਲ ਵਿੱਚੋਂ ਨਿਕਲੈ ਤਾਂ ਸਦਾ ਸੁਖ ਹੋਈ ਨਾਨਕ ਐਸੇ ਸਤਗੁਰ ਕੀ ਕਿਆ ਹੋ ਸੇਵਕ ਸੇਵਾ ਕਰੇ ਗੁਰ ਅਗੇ ਜੀਉ ਧਰੇ ਸਤਗੁਰ ਕਾ ਭਾਣਾ ਚਿਤ ਕਰੇ ਸਤਗੁਰ ਆਪੇ ਕਿਰਪਾ ਕਰੇ ਗੂਜਰੀ ਮਹਲਾ 3 ਹਰ ਕੀ ਤੁਮ ਸੇਵਾ ਕਰਹੁ ਦੂਜੀ ਸੇਵਾ ਕਰਹੁ ਨਾ ਕੋਈ ਜੀ ਹਰ ਕੀ ਸੇਵਾ ਤੇ ਮਨਹੁ ਚਿੰਦਿਆ ਫਲ ਪਾਈਐ ਦੂਜੀ ਸੇਵਾ ਜਨਮ ਬਿਰਥਾ ਜਾਏ ਜੀ ਹਰ ਮੇਰੀ ਪ੍ਰੀਤ ਰੀਤ ਹੈ ਹਰ ਮੇਰੀ ਹਰ ਮੇਰੀ ਕਥਾ ਕਹਾਣੀ ਜੀ ਗੁਰ ਪ੍ਰਸਾਦ ਮੇਰਾ ਮਨ ਭੀਜਾਏ ਹਾ ਸੇਵ ਬਣੀ ਜੀਉ ਰਹਾਓ ਹਰ ਮੇਰਾ ਸਿਮਰਤ ਹਰ ਮੇਰਾ ਸ਼ਾਸਤਰ ਹਰ ਮੇਰਾ ਬੰਧਪ ਹਰ ਮੇਰਾ ਪਾਈ ਹਰ ਕੀ ਮੈਂ ਭੂਖ ਲਾਗੈ ਹਰ ਨਾਮ ਮੀਰਾ ਮਨ ਤ੍ਰਿਪਤਾਏ ਹਰ ਮੀਰਾ ਸਾਖ ਅੰਤ ਹੋਈ ਸਖਾਈ ਹਰ ਬਿਨ ਹੋਰ ਰਾਸ ਕੂੜੀ ਹਾਏ ਚਲਦਿਆ ਨਾਲ ਨਾ ਜਾਈ ਹਰ ਮੀਰਾ ਧਨ ਮੀਰਾ ਸਾਥ ਚਾਲਾਈ ਜਹਾਂ ਹਉ ਜਾਓ ਤਹ ਜਾਈ ਸੋ ਝੂਠਾ ਜੋ ਝੂਠਾ ਲਾਗੇ ਝੂਠੇ ਕਰਮ ਕਮਾਈ ਕਹੈ ਨਾਨਕ ਹਰ ਕਾ ਪਾਣਾ ਹੋਆ ਕਹਿਣਾ ਕਛੂ ਨਾ ਜਾਈ ਗੂਜਰੀ ਮਹਲਾ ਤੀਜਾ ਯੁਗ ਮਹਿ ਨਾਮ ਦਲਾਂ ਬਹਾਈ ਗੁਰਮੁਖ ਪਾਇਆ ਜਾਇ ਬੇਨਾਮ ਆਏ ਮੁਕਤ ਨਾ ਹੋਵਈ ਬੇਖੋ ਕੋ ਬਿਉ ਪਾਈ ਬਲਿਹਾਰੀ ਗੁਰ ਆਪਣੇ ਸਤ ਬਲਿਹਾਰਾ ਜਾਓ ਸਤ ਗੁਰ ਮਿਲਿਆ ਹਰ ਮਨ ਵਸਾਏ ਸਹਜੇ ਰਹੈ ਸਮਾਏ ਰਹਾਓ ਜਾਂ ਭਾਉ ਪਾਏ ਆਪਣਾ ਬੈ ਰਾਗ ਉਪਜੈ ਮਨ ਆਈ ਬਾਹਰ ਆਗੇ ਤੇ ਹਰ ਪਾਈਐ ਹਰ ਸਿਉ ਰਹਿ ਇਸ ਮਾਈ ਸੇ ਮੁਕਤ ਜੇ ਮਨ ਜਿਣਹੈ ਫਿਰ ਤਾਤ ਨਾ ਲਾਗਾ ਆਈ ਦਸਵੇਂ ਦਵਾਰ ਰਹਿਤ ਕਰੇ ਤਰੇ ਭਾਵਨਾ ਸੋਜੀ ਪਾਈ ਨਾਨਕ ਗੁਰ ਤੇ ਗੁਰ ਹੋਇਆ ਵੇਖੋ ਤਿਸ ਕੀ ਰਜਾਈ ਇਹੋ ਕਾਰਣ ਕਰਤਾ ਕਰੇ ਜੋਤੀ ਜੋਤ ਸਮਾਈ ਗੂਜਰੀ ਮਹਲਾ ਤੀਜਾ RAM RAM ਸਭ ਕੋ ਕਹੈ ਕਹਿਆ RAM ਨਾ ਹੋਈ ਗੁਰ ਪ੍ਰਸਾਦੀ RAM ਮਨ ਵਸੈ ਤਾਂ ਫਲ ਪਾਵੈ ਕੋਈ ਅੰਤਰ ਗੋਬਿੰਦ ਜਿਸ ਲਾਗੈ ਪ੍ਰੀਤ ਹਰ ਤਿਸ ਕਦੇ ਨਾ ਬੀਸਰਾਈ ਹਰ ਹਰ ਕਰ ਹੈ ਸਦਾ ਮਨ ਚੀਤ ਰਹਾਉ ਹਿਰਦਾ ਜਿਨ ਕਾਏ ਕਪਟ ਵਸ ਹੈ ਬਾਰਹੋਂ ਸੰਤ ਕਹਾ ਹੈ ਦ੍ਰਿਸ਼ਨਾ ਮੂਲ ਨਾ ਚੁਕਈ ਅੰਤ ਗਏ ਪਛਤਾਹੇ ਅਨੇਕ ਤੀਰਥ ਜੇ ਯਤਨ ਕਰੇ ਤਾਂ ਅੰਤਰ ਕੀ ਹਉ ਮੈਂ ਕਦੇ ਨਾ ਜਾਈ ਜਿਸ ਨਰਕੀ ਦੁਬੇਦਾਰ ਨਾ ਜਾਏ ਧਰਮ ਰਾਏ ਤਿਸ ਦੇ ਸਜਾਈ ਕਰਮ ਹੋਵੇ ਸੋਈ ਜਨ ਪਾਏ ਗੁਰਮੁਖ ਬੂਜੈ ਕੋਈ ਨਾਨਕ ਵਿਚ ਹਉ ਹਉ ਮੈਂ ਮਾਰਾ ਤਾਂ ਹਰ ਭੇਟਾ ਸੋਈ ਗੂਜਰੀ ਮਹਲਾ 3 ਤਿਸ ਜਨ ਸਾੰਤ ਸਦਾ ਮਤ ਨਿਹਚਲ ਜਿਸ ਕਾ ਅਬਮਾਨ ਗਵਾਈ ਸੋ ਜਨ ਨਿਰਮਲ ਜੀ ਗੁਰਮੁਖ ਬੂਜਾਏ ਹਰ ਚਰਣੀ ਚਿਤ ਲਾਈ ਹਰ ਚੇਤ ਅਚੇਤ ਮਨਾਂ ਜੋ ਇੱਛਾ ਹੈ ਸੋ ਫਲ ਹੋਈ ਗੁਰ ਪ੍ਰਸਾਦੀ ਹਰ ਰਸ ਪਾਵਹੇ ਪੀਵਤਰਹੇ ਸਦਾ ਸੁਖ ਹੋਈ ਰਹਾਓ ਸਤ ਗੁਰ ਭੇਟੇ ਤਾਂ ਪਾਰਸ ਹੋਵੈ ਪਾਰਸ ਹੋਏ ਤਾਂ ਪੂਜ ਕਰਾਈ ਜੋ ਉਸ ਪੂਜੈ ਸੋ ਫਲ ਪਾਏ ਦੀਖਿਆ ਦੇਵੈ ਸਾਚ ਬੁਝਾਈ ਬਿਨ ਪਾਰ ਸਾਇ ਪੂਜਣਾ ਹੋਵਈ ਬਿਨ ਮਨ ਪਰਚੈ ਅਵਰਾ ਸਮਝਾਈ ਗੁਰੂ ਸਦਾਈ ਅਗਿਆਨੀ ਅੰਦਾ ਕਿਸ ਹੋ ਮਾਰਗ ਪਾਈ ਨਾਨਕ ਬਿਨ ਨਦਰਿ ਕਿਛੂ ਨਾ ਪਾਈਐ ਜਿਸ ਨਦਰ ਕਰੇ ਸੋ ਪਾਈ ਗੁਰ ਪ੍ਰਸਾਦੀ ਦੇਵਡਾਈ ਆਪਣਾ ਸ਼ਬਦ ਵਰਤਾਈ ਗੂਜਰੀ ਮਹਲਾ 3 ਪੰਜ ਪਦੇ ਨਾ ਕાંਸੀ ਮਤ ਉਪਜੈ ਨਾ ਕાંਸੀ ਮਤ ਜਾਇ ਸਤਗੁਰ ਮਿਲਿਆ ਮਤ ਉਪਜਾਇ ਤਾਹੇ ਸੋਚੀ ਪਾਈ ਹਰ ਕਥਾ ਤੂੰ ਸੁਣ ਰੇ ਮਨ ਸ਼ਬਦ ਮਨ ਵਸਾਈ ਇਹ ਮਤ ਤੇਰੀ ਥਿਰ ਰਹੇ ਤਾਂ ਭਰਮ ਵਿੱਚ ਹੋ ਜਾਏ ਰਹਾਓ ਹਰ ਚਰਨ ਰਿਦਾਏ ਬਸਾਏ ਤੂੰ ਕਿਲ ਵਿਖਾ ਹੋ ਵਹਨਾਸ ਪੰਜ ਭੂ ਆਤਮਾ ਵਸ ਕਰ ਹੈ ਤਾਂ ਤੀਰਥ ਕਰ ਹੈ ਨਿਵਾਸ ਮਨ ਮੁਖ ਇਹੋ ਮਨ ਮੁਗਦ ਹੈ ਸੋਜੀ ਕਿਛੂ ਨਾ ਪਾਏ ਹਰ ਕਾ ਨਾਮ ਨਾ ਬੁਝਾਈ ਅੰਤ ਗਿਆ ਪਛਤਾਏ ਇਹੋ ਮਨ ਕਾਂਸੀ ਸਭ ਤੀਰਥ ਸਿਮਰਤ ਸਤਗੁਰ ਦਿਆ ਬੁਝਾਈ 86 ਤੀਰਥ ਤਿਸ ਸੰਗ ਰਹੈ ਜਿਨ ਹਰ ਹਿਰਦੈ ਰਹਿ ਆਸਮਾਈ ਨਾਨਕ ਸਤਗੁਰ ਮਿਲਿਆ ਹੁਕਮ ਬੁਝਿਆ ਏਕ ਵਸਿਆ ਮਨ ਆਈ ਜੋ ਤਦ ਭਾਵੈ ਸਭ ਸੱਚ ਹੈ ਸੱਚੀ ਰਹੇ ਸਮਾਈ ਗੂਜਰੀ ਮਹਲਾ ਤੀਜਾ ਤੀਜਾ ਏਕੋ ਨਾਮ ਨਿਧਾਨ ਪੰਡਤ ਸੁਣ ਸਿੱਖ ਸੱਚ ਸੋਈ ਦੂਜੈ ਭਾਏ ਜੀਤਾ ਪੜ ਹੈ ਪੜ ਤ ਗੁਣ ਤ ਸਦਾ ਦੁਖ ਹੋਈ ਹਰ ਚਰਣੀ ਤੂੰ ਲਾਗ ਰਹੁ ਗੁਰ ਸਬਦ ਸੋਜੀ ਹੋਈ ਹਰ ਰਸ ਰਸਨਾ ਚਾਖ ਤੂੰ ਤਾਂ ਮਨ ਨਿਰਮਲ ਹੋਈ ਰਹਾਓ ਸਤ ਗੁਰ ਮਿਲਿਆ ਮਨ ਸੰਤੋਖੀ ਆਏ ਤਾਂ ਫਿਰ ਤ੍ਰਿਸ਼ਨਾ ਭੁੱਖ ਨਾ ਹੋਈ ਨਾਮ ਨਿਧਾਨ ਪਾਇਆ ਪਰ ਘਰ ਜਾਏ ਨਾ ਕੋਈ ਕਥਨੀ ਬਦਨੀ ਜੀ ਕਰੇ ਮਨ ਮੁਖ ਬੂਝ ਨਾ ਹੋਈ ਗੁਰਮਤੀ ਘਟ ਚਾਨਣਾ ਹਰ ਨਾਮ ਪਾਵੈ ਸੋਈ ਸੁਣ ਸਾਸਤਰ ਤੂੰ ਨਾ ਬੂਝਹੀਂ ਤਾਂ ਫਿਰ ਹੈ ਬਾਰੋ ਬਾਰ ਸੋ ਮੂਰਖ ਜੋ ਆਪਨਾ ਪਛਾਣੈ ਸਚਨਾ ਧਰੇ ਪਿਆਰ ਸਚੈ ਜਗਤ ਦਹਕਾਇ ਕਹਿਣਾ ਕਛੂ ਨਾ ਜਾਇ ਨਾਨਕ ਜੋਤਿ ਸੁਭਾਵੈ ਸੋ ਕਰੇ ਜਿਉ ਤਿਸ ਕੀ ਰਜਾਈ ਇਕ ਓੰਕਾਰ ਸਤਗੁਰ ਪ੍ਰਸਾਦ ਰਾਗ ਗੂਜਰੀ ਮਹਲਾ 4 ਚੌਥਾ ਚੌਪਦੀ ਘਰ ਪਹਿਲਾ ਹਰ ਕੀ ਜਨ ਸਤਗੁਰ ਸਤ ਪੁਰਖ ਹਾਉ ਬਿਨੋ ਕਰੋ ਗੁਰ ਪਾਸ ਹਮ ਕੀਰੇ ਕਰਮ ਸਤਗੁਰ ਸਰਣਾਈ ਕਰ ਦਇਆ ਨਾਮ ਪ੍ਰਗਾਸ ਮੇਰੇ ਮੀਤ ਗੁਰਦੀਵ ਮੋ ਕਾਉ RAM ਨਾਮ ਪ੍ਰਗਾਸ ਗੁਰਮਤ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿ ਰਾਸ ਰਹਾਉ ਹਰ ਜਨ ਕੀ ਵਡ ਭਾਗ ਵਡੇਰੀ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲਾਇ ਤ੍ਰਪਤਾਸਾ ਹੈ ਮਿਰ ਸੰਗਤ ਗੁਣ ਪ੍ਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੀ ਭਾਗ ਹੀਣ ਜਮ ਉਪਾਸ ਜੋ ਸਤ ਗੁਰ ਸਰਨ ਸੰਗਤ ਨਹੀਂ ਆਏ ਤਰਗ ਜੀਵੇ ਤਰਗ ਜੀਵਾਸ ਜਿਨ ਹਰ ਜਨ ਸਤਗੁਰ ਸੰਗਤ ਪਾਈ ਤੈਨ ਧੁਰ ਮਸਤਕ ਲਿਖਿਆ ਲਿਖਾਸ ਧਨ ਧਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਨਾਨਕ ਨਾਮ ਪ੍ਰਗਾਸ ਗੂਜਰੀ ਮਹਲਾ 4 ਗੋਬਿੰਦ ਗੋਬਿੰਦ ਪ੍ਰੀਤਮ ਮਨ ਪ੍ਰੀਤਮ ਮਿਲ ਸਤ ਸੰਗਤ ਸਬਦ ਮਨ 모ਹਾਈ ਜਪੋ ਗੋਬਿੰਦ ਗੋਬਿੰਦ ਧਿਆਈਐ ਸਭ ਕਉ ਦਾਨ ਦੀ ਪ੍ਰਭ ਊਹਾਈ ਮੇਰੇ ਭਾਈ ਜਨ ਮੋਕ ਗੋਬਿੰਦ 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 ਮਨ ਮੁਹਾਈ ਗੋਬਿੰਦ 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 ਗੁਣ ਗਾਵਾ ਮਿਲ ਗੁਰ ਸਾਧ ਸੰਗਤ ਜਨ ਸੋਹ ਹੈ ਰਹਾਓ ਸੋਖਾ ਸਾਗਰ ਹਰ ਭਗਤ ਹਾਏ ਗੁਰਮਤ ਕਉਲਾ ਰਿਤ ਸਿੱਧ ਲਾਗੇ ਪਗ ਊਹ ਹੈ ਜਨ ਕਉ ਰਾਮ ਨਾਮ ਆਧਾਰ ਹਰ ਨਾਮ ਜਪਤ ਹਰ ਨਾਮੇ ਸੋ ਹਾਏ ਦੁਰਮਤ ਭਾਗ ਹੀਨ ਮਤ ਫੀਕੇ ਨਾਮ ਸੁਨਤ ਆਵੈ ਮਨ ਰੁਹਾਏ ਕਾਵਾ ਕਾਗ ਕਾਉ ਅੰਮ੍ਰਿਤ ਰਸ ਪਾਈਐ ਤ੍ਰਿਪਤੀ ਬਿਸ਼ਟਾ ਖਾਏ ਮੁਖ ਗੋਹਾਈ ਅੰਮ੍ਰਿਤ ਸਰ ਸਤ ਗੁਰ ਸਤ ਬਾਦੀ ਜਿਤਨਾਤੈ ਕਾਵਾ ਹੰਸ ਹੋ ਹਾਈ ਨਾਨਕ ਧਨ ਧਨ ਵੱਡੇ ਵਡਭਾਗੀ ਜਿਨ ਗੁਰਮਤਿ ਨਾਮ ਰਿਧੈ ਮਲ ਤੋ ਹਾਈ ਗੂਜਰੀ ਮਹਲਾ 4 ਹਰ ਜਨ ਊਤਮ ਊਤਮ ਬਾਣੀ ਮੁਖ ਬੋਲਹਿ ਪਰਉਪਕਾਰੀ ਜੋ ਜਨ ਸੁਣੈ ਸਰਦਾ ਭਗਤ ਸੇਤੀ ਕਰਿ ਕਿਰਪਾ ਹਰ ਨਿਸਤਾਰੀ RAM ਮੋਕਉ ਹਰ ਜਨ ਮੇਲ ਪਿਆਰੀ ਮੇਰੇ ਪ੍ਰੀਤਮ ਪ੍ਰਾਨ ਸਤ ਗੁਰ ਗੁਰ ਪੂਰਾ ਹਮ ਪਾਪੀ ਗੁਰ ਨੇ ਸਤਾਰੀ ਰਹਾਓ ਗੁਰਮੁਖ ਬੜ ਭਾਗੀ ਬੜ ਭਾਗੀ ਜਿਨ ਹਰ ਹਰ ਨਾਮ ਆਧਾਰੀ ਹਰ ਹਰ ਅੰਮ੍ਰਿਤ ਹਰ ਰਸ ਪਾਵਹਿ ਗੁਰਮਤਿ ਭਗਤ ਪੰਡਾਰੀ ਜਿਨ ਦਰਸਨ ਸਤ ਗੁਰ ਸਤ ਪੁਰਖ ਨਾ ਪਾਇਆ ਸੀ ਭਾਗ ਹੀਣ ਜਮ ਮਾਰੀ ਸੇਕੂ ਕਰ ਸੂਕਰ ਗਰਦ ਬ ਪਵ ਹੈ ਗਰਬ ਜੋਨੀ ਦੈ ਮਾਰੀ ਮਹਾ ਹਤੀ ਆਰੀ ਦੀਨ ਦਿਆਲ ਹੋ ਹੋ ਜਨ ਉਪਰ ਕਰ ਕਿਰਪਾ ਲੇ ਹੋ ਉਬਾਰੀ ਨਾਨਕ ਜਨ ਹਰ ਕੀ ਸਰਣਾਈ ਹਰ ਭਾਵੈ ਹਰ ਨਿਸਤਾਰੈ ਗੂਜਰੀ ਮਹਲਾ 4 ਓਹ ਦਇਆਲ ਮੀਰਾ ਮਨ ਲਾਭੋ ਹਉ ਅਨੰਦ ਨਾਮ ਰਾਮ ਨਾਮ ਨਿਤ ਧਿਆਈ ਸਭ ਸੁਖ ਸਭ ਗੁਣ ਸਭ ਨਿਧਾਨ ਹਰ ਜਿਤ ਜਪਿਆਏ ਦੁਖ ਭੋਖ ਸਭ ਲਹਿ ਜਾਈ ਮਨ ਮੇਰੀ ਮੀਰਾ RAM ਨਾਮ ਸਖਾ ਹਰ ਭਾਈ ਗੁਰਮਤ RAM ਨਾਮ ਜਸ ਗਾਵਾ ਅੰਤ ਬੇਲੀ ਦਰਗਹ ਹੈ ਲੈ ਛਡਾਈ ਰਹਾਓ ਤੂੰ ਆਪੀ ਦਾਤਾ ਪ੍ਰਭ ਅੰਤਰ ਜਾਮੀ ਕਰ ਕਿਰਪਾ ਲੋਚ ਮੀਰਾ ਮਨ ਲਾਈ ਮੈਂ ਮਾਨ ਤਨ ਲੋਚ ਲੱਗੀ ਹਰ ਛੇਤੀ ਪ੍ਰਭ ਲੋਚ ਪੂਰੀ ਸਤਗੁਰ ਸਰਣ ਆਈ ਮਾਨਸ ਜਨਮ ਪੁੰਨ ਕਰ ਪਾਇਆ ਬਿਨ ਨਾਵੈ ਤ੍ਰਿਗ ਤ੍ਰਿਗ ਬਿਰਥਾ ਜਾਈ ਨਾਮ ਬਿਨਾ ਰਾਸ ਕਸ ਦੁਖ ਖਾਵਾਏ ਮੁਖ ਫੀਕਾ ਥੋਕ ਥੂਕ ਮੁਖ ਪਾਈ ਜੋ ਜਨ ਹਰ ਪ੍ਰਭ ਹਰ ਹਰ ਸਰਣਾ ਤਿਨ ਦਰਗh ਹੈ ਹਰ ਹਰ ਦੀ ਵਡਿਆਈ ਤਨ ਤਨ ਸਵਾਸ ਕਹੈ ਪ੍ਰਭ ਜਨਕੋ ਜਨ ਨਾਨਕ ਮੇਲ ਲਐ ਗਲ ਲਾਈ ਗੂਜਰੀ ਮਹਲਾ ਚੌਥਾ ਗੁਰਮੁਖ ਸਖੀ ਸਹੇਲੀ ਮੇਰੀ ਮੋਕਾ ਦੇਵਹੁ ਦਾਨ ਹਰ ਪ੍ਰਾਣ ਜੀਵਾਇ ਹਮ ਹੋ ਵਹ ਲਾਲੀ ਗੋਲੀ ਗੁਰ ਸਿੱਖਾਂ ਕੀ ਜਿਨ੍ਹਾਂ ਅਨੰਦਨ ਹਰ ਪ੍ਰਭ ਪੁਰਖ ਧਿਆਇ ਮੇਰਾ ਮਨ ਤਨ ਬਿਰਹੋਂ ਗੁਰ ਸਿੱਖ ਪਗ ਲਾਇ ਮੇਰੇ ਪ੍ਰਾਨ ਸਖਾ ਗੁਰ ਕੀ ਸਿੱਖ ਪਾਈ ਮੋਕਉ ਕਰਹੁ ਉਪਦੇਸ ਹਰ ਮਿਲਾਇ ਮਿਲਾਇ ਰਹਾਓ ਜਾ ਹਰ ਪ੍ਰਭ ਭਾਵੈ ਤਾਂ ਗੁਰਮੁਖ ਮਿਲੀ ਜਿਨ ਬਚਨ ਗੁਰੂ ਸਤਗੁਰ ਮਨ ਪਾਇਆ ਬੜਾ ਭਾਗੀ ਗੁਰ ਕੀ ਸਿੱਖ ਪਿਆਰੀ ਹਰ ਨਿਰਵਾਣੀ ਨਿਰਵਾਣ ਪਦ ਪਾਇਆ ਸਤ ਸੰਗਤ ਗੁਰ ਕੀ ਹਰ ਪਿਆਰੀ ਜਿਨ ਹਰ ਹਰ ਨਾਮ ਮੀਠਾ ਮਨ ਪਾਇਆ ਜਿਨ ਸਤਗੁਰ ਸੰਗਤ ਸੰਗ ਨਾ ਪਾਇਆ ਸੀ ਭਾਗ ਹੀਣਾ ਪਾਪੀ ਜਮ ਖਾਇਆ ਆਪ ਕਿਰਪਾਲ ਕਿਰਪਾ ਪ੍ਰਵਤਾਰੀ ਹਰ ਆਪੇ ਗੁਰਮੁਖ ਮਿਲਾਇ ਮਿਲਾਇ ਜਨ ਨਾਨਕ ਬੋਲੇ ਗੁਣ ਬਾਣੀ ਗੁਰ ਬਾਣੀ ਹਰ ਨਾਮ ਸਮਾਇਆ ਗੂਜਰੀ ਮਹਲਾ 4 ਜਿਨ ਸਤਗੁਰ ਪਰਖ ਜਿਨ ਹਰ ਪ੍ਰਭ ਪਾਇਆ ਮੋਕ ਕਉ ਕਰਉ ਪਦੇਸ ਹਰ ਮੀਠ ਲਗਾਵੈ ਮਨ ਤਨ ਸੀਤਲ ਸਭ ਹਰਿਆ ਹੋਆ ਬੜ ਭਾਗੀ ਹਰ ਨਾਮ ਧਿਆਵੈ ਭਾਈ ਰੀ ਮੋਕ ਕੋ ਕੋਈ ਆਏ ਮਿਲਾਏ ਹਰ ਨਾਮ ਦਰੜਾਵੈ ਮੇਰੇ ਪ੍ਰੀਤਮ ਪ੍ਰਾਨ ਮਨ ਤਨ ਸਭ ਦੀਵਾ ਮੀਰਾ ਹਰ ਪ੍ਰਭ ਕੀ ਹਰ ਕਥਾ ਸੁਣਾਵੈ ਰਹਾ ਹੋ ਤੀਰਜ ਧਰਮ ਗੁਰਮਤ ਹਰ ਪਾਇਆ ਨਿਤ ਹਰ ਨਾਮੈ ਹਰ ਸਿਉ ਚਿਤ ਲਾਵੈ ਅੰਮ੍ਰਿਤ ਬਚਨ ਸਤਗੁਰ ਕੀ ਬਾਣੀ ਜੋ ਬੋਲਾਏ ਸੋ ਮੁਖ ਅੰਮ੍ਰਿਤ ਪਾਵੈ ਨਿਰਮਲ ਨਾਮ ਜਿਤ ਮੈਲ ਨਾ ਲਾਗੈ ਗੁਰਮਤਿ ਨਾਮ ਜਪੈ ਲਿਵ ਲਾਵਾਇ ਨਾਮ ਪਦਾਰਥ ਜਿਨ ਨਰ ਨਹੀਂ ਪਾਇਆ ਸੀ ਭਾਗ ਹੀਣ ਮੋਈ ਮਰ ਜਾਵੈ ਆਨੰਦ ਮੂਲ ਜਗ ਜੀਵਨ ਦਾਤਾ ਸਭ ਜਨ ਕੋ ਆਨੰਦ ਕਰਹੁ ਹਰਿ ਤਿਆਵੈ ਤੂੰ ਦਾਤਾ ਜੀ ਸਭ ਤੇਰੀ ਜਨ ਨਾਨਕ ਗੁਰਮੁਖ ਬਖਸ਼ ਮਿਲਾਵੈ ਇਕ ਓੰਕਾਰ ਸਤਿਗੁਰ ਪ੍ਰਸਾਦ ਬੂਜਰੀ ਮਹਲਾ 4 ਘਰ ਤੀਜਾ ਮਾਈ ਬਾਪ ਪੁੱਤਰ ਸਭ ਹਰ ਕੀ ਕੀਏ ਸਭਨਾ ਕਉ ਸੰਵੰਦ ਹਰ ਕਰ ਦਈਏ ਹਮਰਾ ਜੋਰ ਸਭ ਰਹੋ ਮੇਰੇ ਵੀਰ ਹਰ ਕਾ ਤਨ ਮਨ ਸਭ ਹਰ ਕੈ ਵਸ ਹੈ ਸਰੀਰ ਰਹਾਓ ਭਗਤ ਜਨਾ ਕਉ ਸਰਦਾ ਆਪ ਹਰ ਲਾਈ ਵਿਚੇ ਗ੍ਰਸਤ ਉਦਾਸ ਰਹੀ ਜਬ ਅੰਤਰ ਪ੍ਰੀਤ ਹਰ ਸਿਆਮ ਬਣ ਆਈ ਤਬ ਜੋ ਕਸ਼ ਕਰੇ ਸੋ ਮੇਰੇ ਹਰ ਪ੍ਰਭ ਪਾਈ ਜਿਤ ਕਾਰੈ ਕੰਮ ਹਮ ਹਰ ਲਾਈ ਸੋ ਹਮ ਕਰਹੈ ਜੋ ਆਪ ਕਰਾਈ ਜਿਨ ਕੀ ਭਗਤ ਮੇਰੇ ਪ੍ਰਭ ਪਾਈ ਤੇਜਨ ਨਾਨਕ RAM ਨਾਮ ਲਿਵ ਲਾਈ ਗੂਜਰੀ ਮਹਲਾ 5 ਚੌਪਦੀ ਘਰ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਕਾਹਿ ਰੇ ਮਨ ਚਿਤ ਵਹ ਉਤਮ ਜਾਂ ਆਹਰ ਹਰ ਜੀਉ ਪਰਿਆ ਸੈਲ ਪਥਰ ਮਹਿ ਜੰਤ ਉਪਾਈ ਤਾ ਕਰਿ ਜਿਕ ਆਗੈ ਕਰ ਤਰਿਆ ਮੇਰੀ ਮਾਦਾਓ ਜੀ ਸਤ ਸੰਗਤ ਮਿਲੇ ਸੀ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੁਕੇ ਕਾਸ਼ਟ ਹਰਿਆ ਰਹਾਓ ਜਨਨ ਪਿਤਾ ਲੋਕ ਸੁਤ ਵਨਤ ਕੋਈ ਨਾ ਕਿਸ ਕੀ ਧਰਿਆ ਸਿਰ ਸਰ ਰਿਜ ਕਸਮ ਬਾਹੀ ਠਾਕੁਰ ਕਾਹੀ ਮਨ ਭਉ ਕਰਿਆ ਉੜ ਉੜ ਆਵੈ ਸੈ ਕੋਸਾ ਤਿਸ ਪਾਛੈ ਵਚਰੀ ਸਰਯਾ ਉਹਨ ਕਵਨ ਖਲਾਵੈ ਕਵਨ ਚੁਗਾਵੈ ਮਨ ਮਹਿ ਸਿਮਰਨ ਕਰਿਆ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਤਰਯਾ ਜਨ ਨਾਨਕ ਬਲ ਬਲ ਸਦ ਬਲ ਜਾਈਐ ਤੇਰਾ ਅੰਤ ਨਾ ਪਾਰ ਵਰਯਾ ਗੂਜਰੀ ਮਹਲਾ 5 ਚੌਪਦੀ ਘਰ ਤੂਜਾ ਇਕ ਓੰਕਾਰ ਸਤਗੁਰ ਪ੍ਰਸਾਦ ਕਿਰਿਆ ਚਾਰ ਕਰ ਹੈ ਖਟ ਕਰਮ ਇਤਰਾਤੀ ਸੰਸਾਰੀ ਅੰਤਰ ਮੈਲ ਨ ਉਤਰੈ ਹਉਮੈ ਬਿਨ ਗੁਰ ਬਾਜੀ ਹਾਰੀ ਮੇਰੇ ਠਾਕੁਰ ਰਖ ਲੇ ਵੋ ਕਿਰਪਾ ਤਾਰੀ ਕੋਟ ਮਦੇ ਕੋ ਬਿਰਲਾ ਸੇਵਕ ਹੋਰ ਸਗਲੀ ਬਿਵਹਾਰੀ ਰਹਾਉ ਸਾਸਤ ਬੇਦ ਸਿਮਰਤ ਸਭ ਸੋਧੀ ਸਭ ਏਕਾ ਬਾਤ ਪੁਕਾਰੀ ਬਿਨ ਗੁਰ ਮੁਕਤ ਨਾ ਕੋ ਪਾਵੈ ਮਨ ਵੇਖੋ ਕਰ ਵਿਚਾਰੀ 86 ਮਾਜਨਾ ਕਰੈਸ ਨਾਨਕ ਭਰਮ ਆਏ ਧਰ ਸਾਰੀ ਆਨਕ ਸੋਚ ਕਰ ਹੈ ਦਿਨ ਰਾਤੀ ਬਿਨ ਸਤਗੁਰ ਅੰਧਿਆਰੀ ਤਾਵਤ ਤਾਵਤ ਸਭ ਜਗ ਤਾਇਓ ਅਬ ਆਏ ਹਰ ਦੁਆਰੀ ਦਰਮਤ ਮੇਟ ਬੁੱਧ ਪਰਗਾਸੀ ਜਨ ਨਾਨਕ ਗੁਰਮੁਖ ਤਾਰੀ ਗੂਜਰੀ ਮਹਲਾ 5 ਹਰ ਧਨ ਜਾਪ ਹਰ ਧਨ ਤਾਪ ਹਰ ਧਨ ਭੋਜਨ ਪਾਇਆ ਨਿਮਖ ਨ ਬਿਸਰ ਮਨ ਤੇ ਹਰ ਹਰ ਸਾਧ ਸੰਗਤ ਮਹ ਪਾਇਆ ਮਾਈ ਖਾਟ ਆਇਓ ਘਰ ਪੂਤਾ ਹਰ ਧਨ ਚਲਤੀ ਹਰ ਧਨ ਬੈਸੀ ਹਰ ਧਨ ਜਾਗਤ ਸੂਤਾ ਰਹਾਓ ਹਰ ਧਨ ਇਸਨਾਨ ਹਰ ਧਨ ਗਿਆਨ ਹਰ ਸੰਗ ਲਾਈ ਧਿਆਨ ਹਰ ਧਨ ਤੁਲਹ ਹਰ ਧਨ ਬੇੜੀ ਹਰ ਹਰ ਤਾਰ ਪਰਨ ਹਰ ਧਨ ਮੇਰੀ ਚਿੰਤ ਬਿਸਾਰੀ ਹਰ ਧਨ ਲਾਹਿਆ ਧੋਖਾ ਹਰ ਧਨ ਤੀ ਮੈਂ ਨਵਨਿਦ ਪਾਈ ਹਾਥ ਚਰਿਓ ਹਰ ਧੋਖਾ ਖਾਵੋ ਖਰਚੋ ਤੋਟ ਨਾ ਆਵੈ ਹਲਤ ਪਲਤ ਕੈ ਸੰਗੀ ਲਾਖ ਖਜ਼ਾਨਾ ਗੁਰੂ ਨਾਨਕ ਕਾਉ ਦਿਆ ਇਹੋ ਮਨ ਹਰ ਰੰਗ ਰੰਗੀ ਗੂਜਰੀ ਮਹਲਾ 5 ਜਿਸ ਸਿਮਰਤ ਸਭ ਕਿਲ ਵਿਖ ਨਾਸ ਹੈ ਪਿਤਰੀ ਹੋਈ ਉਧਾਰੋ ਸੋ ਹਰ ਹਰ ਤੁਮ ਸਦ ਹੀ ਜਾਪੋ ਜਾ ਕ ਅੰਤ ਨ ਪਾਰੋ ਪੂਤਾ ਮਾਤਾ ਕੀ ਆਸੀਸ ਨਿਮਖ ਨ ਬਿਸਰੋ ਤੁਮ ਕਹੋ ਹਰ ਹਰ ਸਦਾ ਪਜੋ ਜਗ ਦੀਸ ਰਹਾਓ ਸਤ ਗੁਰ ਤੁਮ ਕਹੋ ਹੋਈ ਦਿਆਲਾ ਸੰਤ ਸੰਗ ਤੇਰੀ ਪ੍ਰੀਤ ਕਾਪੜ ਪਤ ਪਰਮੇਸ਼ਰ ਰਾਖੀ ਭੋਜਨ ਕੀਰਤਨ ਨੀਤਾ ਅੰਮ੍ਰਿਤ ਪੀਵਹੁ ਸਦਾ ਚਿਰ ਜੀਵਹੁ ਹਰਿ ਸਿਮਰਤ ਅਨੰਦ ਅਨੰਤ ਰੰਗਤ ਮਾਸਾ ਪੂਰਨ ਆਸਾ ਕਬਹ ਨ ਬਿਆਪੈ ਚਿੰਤਾ ਭਵਰਤ ਮਾਰਾ ਇਹੋ ਮਨ ਹੋਵਹੁ ਹਰ ਚਰਣਾ ਹੋ ਹੋ ਕਉਲਾ ਨਾਨਕ ਦਾਸ ਓਨ ਸੰਗ ਲਪਟਾਇਓ ਜਿਉ ਬੂੰਦ ਹੈ ਚਾਤਰਕ ਮੌਲਾ ਗੂਜਰੀ ਮਹਲਾ 5 ਮਤਾ ਕਰੈ ਪਛਮ ਕੈ ਤਾਈ ਪੂਰਬ ਹੀ ਲਜਾਤ ਖਿਨ ਮਹਿ ਥਾਪੋ ਥਾਪਨ ਹਾਰਾ ਆਪਨ ਹਾਥ ਮਤਾ ਤਾ ਸਿਆਨ ਪਕਾਹੂ ਕਾਮਨਾ ਆਤ ਜੋ ਅਨਰੂਪਿਓ ਠਾਕੁਰ ਮੀਰ ਹੋਏ ਰਹੀ ਉਹ ਬਾਤ ਰਹਾਉ ਦੇਸ ਕਮਾਵਨ ਧਨ ਜੋਰਨ ਕੀ ਮਨ ਸਾ ਬੀਚੇ ਨਿਕਸੇ ਸਾਸ ਲਸਕਰ ਨੇਵਖ ਵਾਸ ਸਭ ਤਿਆਗੈ ਜਮ ਪਰ ਉਠਸਦਾਸ ਹੋਇ ਅਨੰਨ ਮਨ ਹਠ ਕੀ ਦਰੜਤਾ ਆਪ ਸਕਾਉ ਜਨਾਤ ਜੋ ਅਨਿੰਦਾ ਨਿੰਦ ਕਰ ਛੋਟਿਓ ਸੋਈ ਫਿਰ ਫਿਰ ਖਾਤ ਸਹਜ ਸੁਭਾਈ ਭਏ ਕਿਰਪਾਲਾ ਤਿਸ ਜਨ ਕੀ ਕਾਟੀ ਫਾਸ ਕਹ ਨਾਨਕ ਗੁਰ ਪੂਰਾ ਭੇਟਿਆ ਪਰਵਾਣ ਗ੍ਰਸਤ ਉਦਾਸ ਬੂਜਰੀ ਮਹਲਾ ਪੰਜਵਾਂ ਨਾਮ ਨਿਧਾਨ ਜਿਨ ਜਨ ਜਪਿਓ ਤਿਨ ਕੀ ਬੰਧਨ ਕਾਟਿ ਕਾਮ ਕਰੋਧ ਮਾਇਆ ਵਿਖ ਮਮਤਾ ਇਹਿ ਵਿਆਦਤੀ ਹਾਟੀ ਹਰ ਜਸ ਸਾਧ ਸੰਗ ਮਿਲ ਗਾਇਓ ਗੌਰ ਪ੍ਰਸਾਦ ਭਇਓ ਮਨ ਨਿਰਮਲ ਸਰਬ ਸੁਖਾਂ ਸੁਖ ਪਾਇਓ ਰਹਾਓ ਜੋ ਕਿ ਸ਼ਕੀਓ ਸੋਈ ਭਲ ਮਨ ਹੈ ਐਸੀ ਭਗਤ ਕਮਾਨੀ ਮੇਤਰ ਸਤਰ ਸਭ ਏਕ ਸਮਾਨੇ ਜੋਗ ਜੁਗਤ ਨੀਸਾਨੀ ਪੂਰਨ ਪੂਰ ਰਹਿਓ ਸਰਬ ਥਾਈ ਆਨ ਨਾ ਕਤ ਹੂੰ ਜਤ ਕਟ ਕਟ ਅੰਤਰ ਸਰਵ ਨਿਰੰਤਰ ਰੰਗ ਰਵੀ ਉਹ ਰੰਗ ਰਤ ਭਏ ਕਿਰਪਾਲ ਦਿਆਲ ਗੋਪਾਲਾ ਤਾ ਨਿਰਭੈ ਕੈ ਘਰ ਆਇ ਕਲ ਕਲੇਸ਼ ਮਿਟੇ ਖਿਨ ਭੀਤਰ ਨਾਨਕ ਸਹਿਜ ਸਮਾਇ ਗੂਜਰੀ ਮਹਲਾ ਪੰਜਵਾਂ ਜਿਸ ਮਨੁਖ ਪਹੈ ਕਰੋ ਬੀਨਤੀ ਸੋ ਆਪਣੇ ਦੁਖ ਪਰਿਆ ਪਾਰ ਬ੍ਰਹਮ ਜਿਨ ਹਿਰਦੈ ਅਰਾਧਿਆ ਤਿਨ ਭਉ ਸਾਗਰ ਤਰਿਆ ਗੁਰ ਹਰਿ ਬਿਨ ਕੋ ਨਾ ਬਿਰਥਾ ਦੁਖ ਕਾਟੈ ਪ੍ਰਵਤਾ ਜਿ ਅਵਰ ਸੇਵਕ ਜੀ ਹੋਈ ਹੈ ਤਿਤ ਮਾਨ ਮਹਤ ਜਸ ਘਟੈ ਰਹਾਓ ਮਾਇਆ ਕੇ ਸੰਬੰਧ ਸੈਨ ਸਾਖ ਕਿਤਹੀ ਕਾਮਨਾ ਆਇ ਹਰ ਕਾ ਦਾਸ ਨੀਚ ਕੁਲ ਊਚਾ ਤਿਸ ਸੰਗ ਮਨ ਬਾਛਤ ਫਲ ਪਾਇਆ ਲੱਖ ਕੋਟ ਬਿਖਿਆ ਕੀ ਵਿੰਜਨ ਤਾ ਮਹ ਤ੍ਰਿਸ਼ਣ ਨਾ ਬੂਜੀ ਸਿਮਰਤ ਨਾਮ ਕੋਟ ਉਜੀਆਰਾ ਬਸਤ ਅਗੋਚਰ ਸੁਜੀ ਫਿਰਤਾ ਫਿਰਤਾ ਤੁਮਰਾਏ ਦੁਆਰ ਆਇਆ ਭੈ ਭੰਜਨ ਹਰ ਰਾਇ ਸਾਧ ਕੇ ਚਾਰਨਾ ਧੂਰ ਜਨ ਬਾਛਾ ਸੁਖ ਨਾਨਕ ਇਹੋ ਪਾਇਆ ਗੂਜਰੀ ਮਹਲਾ ਪੰਜਵਾ ਪੰਜ ਪਦ ਘਰ ਦੂਜਾ ਇਕ ਓੰਕਾਰ ਸਤ ਗੁਰ ਪ੍ਰਸਾਦ પ્રથમ ગર્ભ માતા કૈ વાસ ઊંહા છોડ ધરન મહ આયા ચિતર સાલ સુંદર બાગ મંદિર સંગ ના કશુ જાય આવર સબ મેથે લોભ લબી ગોર પૂરે દિયો હર નામા જી કો એ હા બસ્ત ફપી રહા ઓ ਇਸ਼ਟ ਮੀਤ ਬੰਦ ਪਸਤ ਭਾਈ ਸੰਗ ਬਨਤਾ ਰਾਚ ਹਸਿਆ ਜਬ ਅੰਤੀ ਔਸਰ ਆਏ ਬਨਿਓ ਹਾਏ ਉਨ ਪੀਖਤ ਹੀ ਕਾਲਗ ਰਸਿਆ ਕਰ ਕਰ ਅਨਾਰਥ ਬਿਹਾਜੀ ਸੰਪਾਏ ਸੋਇਨਾ ਰੂਪਾ ਦਮਾ ਢਾੜੀ ਕਉ ਢਾੜਾ ਮਿਲਿਆ ਹੋਰ ਸਗਲ ਭਇਓ ਬਿਰਾਨਾ ਗਾਇਬਰ ਗਾਇਬਰ ਰਾਥ ਸੰਬਾਹੀ ਗਾਹ ਕਰ ਕੀਨੇ ਮੇਰੀ ਜਬ ਤੇ ਹੋਈ ਲਾਮੀ ਧਾਈ ਚਲ ਹੈ ਨਾਹੀ ਇਕ ਪੈ ਰਈ ਨਾਮ ਧਨ ਨਾਮ ਸੁਖ ਰਾਜ ਨਾਮ ਕੁਟੰਬ ਸਹਾਈ ਨਾਮ ਸੰਪਤ ਗੁਰ ਨਾਨਕ ਕਾਉ ਦੀ ਉਹ ਮਰੈ ਨਾ ਆਵੈ ਜਾਈ ਬੂਜਰੀ ਮਹਲਾ ਪੰਜ ਵਾਤਾ ਪਦੀ ਘਰ ਦੂਜਾ ਇਕ ਓੰਕਾਰ ਸਤਗੁਰ ਪ੍ਰਸਾਦ ਦੁਖ ਬਿਨਸੀ ਸੁਖ ਕੀਆ ਨਿਵਾਸ ਤ੍ਰਿਸ਼ਨਾ ਜਲਨ 부ਝਾਈ ਨਾਮ ਨਿਧਾਨ ਸਤਗੁਰ ਉਦੜਾਇਆ ਬਿਨਸ ਨ ਆਵੈ ਜਾਈ ਹਰ ਜਪ ਮਾਇਆ ਬੰਧਨ ਟੂਟੇ ਭਏ ਕਿਰਪਾਲ ਦਿਆਲ ਪ੍ਰਭ ਮੇਰੀ ਸਾਧ ਸੰਗਤ ਮਿਲ ਛੂਟੀ ਰਹਾਉ ਆਠ ਪਹਿਰ ਹਰ ਕੀ ਗੁਣ ਗਾਵੈ ਭਗਤ ਪ੍ਰੇਮ ਰਸਮਤ ਹਰ ਖ ਸੁਗ ਦਉ ਹੂੰ ਮਾਹੀ ਨਰਲਾ ਕਰਨੇ ਹਾਰ ਪਛਤਾ ਜਿਸ ਕਾ ਸਾਤ ਨਹੀਂ ਰਖ ਲੀਆ ਸਗਲ ਜੁਗਤ ਬਣ ਆਈ ਕਹੋ ਨਾਨਕ ਪ੍ਰਭ ਪੁਰਖ ਦਿਆਲਾ ਕੀਮਤ ਕਹਿਣ ਨਾ ਜਾਈ ਗੂਜਰੀ ਮਹਲਾ ਪੰਜਵਾਂ ਦੋ ਪਦੀ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ पतत पवित्र लिए कर अपने सगल करत नमस्कार वर्ण जात को पूछ नाही बाछ चरण रवारो ठाकुर ऐसो नाम तुम्हारो सगल श्रेष्ठ को धनी कही जाय जन को अंग निरारो रहाओ ਸਾਦ ਸੰਗ ਨਾਨਕ ਬੁੱਧ ਪਾਈ ਹਰ ਕੀਰਤਨ ਆਧਾਰ ਨਾਮ ਦਿਓ ਤਿਰਲੋਚਨ ਕਬੀਰ ਦਾਸ ਰੋ ਮੁਕਤ ਭਇਓ ਚੰਮਿਆ ਰੋ ਗੂਜਰੀ ਮਹਲਾ ਪੰਜਵਾਂ ਹਾਏ ਨਾਹੀ ਕੋ ਬੂਜਨ ਹਾਰੋ ਜਾਣ ਕਵਨ ਪਤਾ ਸੇਵਾ ਬਰਾਂਚ ਆਰ ਸਗਲ ਮੋਨ ਜਨ ਗਾਹੇ ਨਾ ਸਕਾਹੀ ਗਤ ਪ੍ਰਵ ਕੀ ਆਗਮ ਆਗਾਦ ਕਥਾ ਸੁਨਿਆ ਅਵਰ ਅਵਰ ਬਿਧ ਬੂਜੀਐ ਬਕਨ ਕਥਨ ਰਹਤਾ ਰਹਾਉ ਆਪੀ ਭਗਤ ਆਪ ਸੁਆਮੀ ਆਪਨ ਸੰਗਰਤ ਨਾਨਕ ਕੋ ਪ੍ਰਵਪੂਰ ਰਹਿਉ ਹਐ ਪੇਖਿਉ ਜਤਰ ਕਤ ਗੂਜਰੀ ਮਹਲਾ ਪੰਜਵ ਮਤਾ ਮਸੂਰਤ ਅਵਰ ਸਿਆਣਪ ਜਨਕ ਕ ਕਸ਼ੂ ਨ ਆਇਓ ਜਹ ਜਹ ਅਵਸਰ ਆਏ ਬਨਿਉ ਹਐ ਤਹਾਂ ਤਹਾਂ ਹਰਿ ਤਾਇਓ ਪ੍ਰਵ ਕੋ ਭਗਤ ਬਸ਼ਲ ਬਿਰਦਾਇਓ ਕਰੇ ਪ੍ਰਤਪਾਲ ਵਾਰਕ ਕੀ ਨਿਆਈ ਜਨਕ ਓ ਲਾਡ ਲਡਾਇਓ ਰਹਾਓ ਜਪ ਤਪ ਸੰਜਮ ਕਰਮ ਧਰਮ ਹਰ ਕੀਰਤਨ ਜਨ ਗਾਇਓ ਸਰਨ ਪਰਿਓ ਨਾਨਕ ਠਾਕੁਰ ਕੀ ਆਪੈ ਦਾਨ ਸੁਖ ਪਾਇਓ ਬੂਜਰੀ ਮਹਲਾ ਪੰਜ ਵਾ ਜੇ ਨਰਾਤੀ ਆਰਾਧੋ ਪਿਆਰੋ ਨਿਮਖ ਨਾ ਕੀਜਾ ਟੀਲਾ ਸੰਤ ਸੇਵਾ ਕਰ ਭਾਵਨੀ ਲਾਈਆ ਤਿਆਗ ਮਾਨ ਹਠੀਲਾ ਮੋਹਨ ਪ੍ਰਾਨ ਮਾਨ ਰਗੀਲਾ ਬਾਸ ਰਹਿਓ ਹਿਯਰ ਇਕੈ ਸੰਗੀ ਪੀਖ ਮੋਹਯੋ ਮਨ ਲੀਲਾ ਰਹਾਓ ਜਿਸ ਸੇ ਮਰਤਿ ਮਨ ਹੋਤ ਅਨੰਦਾ ਉਤਰੈ ਮਨ ਹੋ ਜੰਗੀਲਾ ਮਿਲਵੇ ਕੀ ਮਹਿਮਾ ਵਰਨਨਾ ਸਾਖੋ ਨਾਨਕ ਪਰੈ ਪਰਿਲਾ ਗੂਜਰੀ ਮਹਲਾ ਪੰਜਵਾਂ ਮਨ ਜੋਗੀ ਸਾਸਤਰਗ ਕਹਾਵਤ ਸਭ ਕੀਨੇ ਬਸ ਆਪਣਹੀ teen devar kod 33 sa tin ki hairta kash na rahi balwant vyap rahi sab mahi avar na jan sakau mar ba gur kripa te lahi raho jit jit jite sab thana sagal bhavan laptai ਕਹੋ ਨਾਨਕ ਸਾਦ ਤੇ ਭਾਗੀ ਹੋਏ ਚੇਰੀ ਚਰਨ ਗਹੀ ਗੂਜਰੀ ਮਹਲਾ ਪੰਜਵਾਂ ਦੋਇ ਕਰ ਜੋੜ ਕਰੀ ਬੇਨੰਤ ਈ ਠਾਕੁਰ ਆਪਣਾ ਧਿਆਇ ਹਾਥ ਦੇ ਰਾਖੀ ਪਰਮੇਸ਼ਰ ਸਗਲਾ ਦੁਰਤ ਮਿਟਾਇਆ ਠਾਕੁਰ ਹੋਏ ਆਪ ਦਿਆਲ ਭਾਈ ਕਲਿਆਣ ਅਨ ਆਨੰਦ ਰੂਪ ਹੋਈ ਹੈ ਉबरे ਬਾਲ ਗੋਪਾਲ ਰਹਾਉ ਮੇਲ ਵਰ ਨਾਰੀ ਮੰਗਲ ਗਾਇਆ ਠਾਕੁਰ ਕਾ ਜੈਕਾਰ ਕਹੋ ਨਾਨਕ ਤਿਸ ਗੁਰ ਬਲਿਹਾਰੀ ਜਿਨ ਸਭ ਕਾ ਕੀਆ ਉਧਾਰ ਗੂਜਰੀ ਮਹਲਾ 5 ਮਾਤ ਪਿਤਾ ਭਾਈ ਸੁਤ ਬੰਧਪ ਤਿੰਨ ਕਾ ਬਲ ਹੈ ਥੋਰਾ ਅਨਕ ਰੰਗ ਮਾਇਆ ਕੀ ਪੇਖੀ ਕਿਸ ਸਾਥ ਨਾ ਚਾਲੈ ਪੂਰਾ ਠਾਕੁਰ ਤੁਝ ਬਿਨੁ ਆਹੀ ਨਾ ਮੋਰਾ ਮੋਹਿ ਅਨਾਥ ਨਿਰਗੁਣ ਗੁਣ ਨਾਹੀ ਮੈਂ ਆਹੇਉ ਤੁਮਰਾ ਧੂਰਾ ਰਹਾਉ ਬਾਲ ਬਲ ਬਾਲ ਬਲ ਚਰਨ ਤੁਮਾਰੇ ਈहां ਉहां ਤੁਮਾਰਾ ਜੂਰਾ ਸਾਧ ਸੰਗ ਨਾਨਕ ਦਰਸ ਪਾਇਓ ਬਿਨਸਿਓ ਸਗਲ ਨਹਿ ਹੋਰਾ ਗੂਜਰੀ ਮਹਲਾ ਪੰਜਵਾਂ ਆਲ ਜਾਲ ਭਰਮ ਮੋਹਤ ਜਾਵੈ ਪ੍ਰਵਸੀਤੀ ਰੰਗ ਲਾਈ ਮਨ ਕਾ ਇਹ ਉਪਦੇਸ਼ ਦਰੜਾਵੈ ਸਹਜ ਸਹਜ ਗੁਣ ਗਾਈ ਸਾਜਨ ਐਸੋ ਸੰਤ ਸਹਾਈ ਜੇਸ ਭੀਟੇ ਟੂਟ ਹੈ ਮਾਇਆ ਬੰਦ ਬਿਸਰਨਾ ਕਬ ਹੂੰ ਜਾਈ ਰਹਾਉ ਕਰਤ ਕਰਤ ਅਨਕ ਬਹੁ ਭਾਂਤੀ ਨੀਕੀ ਇਹ ਠਹਿਰਾਈ ਮੇਲਾ ਸਾਦੂ ਹਰ ਜਸ ਗਾਵੈ ਨਾਨਕ ਭਵ ਜਲ ਪਾਰ ਪਰਾਈ ਬੂਜਰੀ ਮਹਲਾ ਪੰਜਵਾਂ ਖੇਨ ਮਹ ਥਾਪੋ ਥਾਪਨ ਹਾਰਾ ਕੀਮਤ ਜਾਏ ਨਾ ਕਰੀ ਰਾਜ ਰੰਕ ਕਰੈ ਖੇਨ ਭੀਤਰ ਨੀਚ ਹੈ ਜੋਤ ਤਰੀ ਧਿਆਈਆ ਆਪਣੋ ਸਦਾ ਹਰੀ ਸੋਚਾਂ ਦੇ ਸਾ ਤਾ ਕਾ ਕਹਾ ਕਰਿਯੈ ਜਾ ਮਹਿ ਇਕ ਕਰੀ ਰਹਾਓ ਤੁਮਰੀ ਟੇਕ ਪੂਰੇ ਮੇਰੇ ਸਤਗੁਰ ਮਨ ਸਰਨ ਤੁਮਾਰੈ ਪਰਿ ਅਚੇਤ ਆਇ ਆਨੇ ਬਾਰਕ ਨਾਨਕ ਹਮ ਤੁਮ ਰਖੋ ਧਾਰ ਕਰੀ ਬੂਜਰੀ ਮਹਲਾ 5 ਵਾ ਦੂ ਦਾਤਾ ਜੀਆ ਸਭ ਨਾਕ ਬਸ ਹੋ ਮੇਰੀ ਮਨਮਾਹੀ ਚਾਰਨ ਕਮਲ ਰਿਤ ਮਾਹੀ ਸਮਾਈ ਤਹ ਭਰਮ ਅੰਧੇਰਾ ਨਾਹੀ ਠਾਕੁਰ ਜਾ ਸਿਮਰਾ ਤੂੰ ਤਾਹੀ ਕਰ ਕਿਰਪਾ ਸਰਬ ਪ੍ਰਤ ਪਾਲਕ ਪ੍ਰਵਕ ਸਦਾ ਸਲਾਹੀ ਰਹਾਓ ਸਾਸ ਸਾਸ ਤੇਰਾ ਨਾਮ ਸਮਾਰੋ ਤੁਮਹੀ ਕਉ ਪ੍ਰਭ ਆਹੀ ਨਾਨਕ ਟੇਕ ਭਈ ਕਰਤੇ ਕੀ ਹੋ ਰਾਸ ਬਿਡਾਣੀ ਲਾਹੀ ਗੂਜਰੀ ਮਹਲਾ ਪੰਜਵਾਂ ਕਰ ਕਿਰਪਾ ਆਪਣਾ ਦਰਸ ਦੀਜੈ ਜਸ ਗਾਵ ਨਿਸ ਅਰਪੂਰ ਇਸ ਸੰਗ ਦਾਸ ਪਗ ਚਾਰੋ ਇਹੈ ਮਨੋਰਥ ਮੂਰ ਠਾਕੁਰ ਤੁਜ ਬਿਨ ਬਿਆ ਨ ਹੋਰ ਚਿਤ ਚਿਤ ਵਾਹ ਹਰ ਰਸਨ ਆਤ ਹੋ ਨਿਰਖਾਉ ਤੁਮਰੀ ਓਰ ਰਹਾਓ ਦਇਆਲ ਪੁਰਖ ਸਰਬ ਕੀ ਠਾਕੁਰ ਬਿਨੋ ਕਰੋ ਕਰਜੂਰ ਨਾਮ ਜਪੈ ਨਾਨਕ ਦਾਸ ਤੁਮਰੋ ਉਦਰਸ ਆਖੀ ਫੂਰ ਗੂਜਰੀ ਮਹਲਾ 5 ਬ੍ਰਹਮ ਲੋਕ ਅਰ ਰੁਦਰ ਲੋਕ ਆਈ ਇੰਦਰ ਲੋਕ ਤੇ ਤਾਈ ਸਾਧ ਸੰਗਤ ਕਉ ਜੋਹੀ ਨਾ ਸਾ ਕਹੈ ਮਲਮਲ ਧੋਵੈ ਪਾਈ ਆਵ ਮੋਹੇ ਆਏ ਪਰਿਓ ਸਰਨਾਈ ਗੋਹਜ ਪਾਵ ਕੋ ਬਹੁਤ ਪਰ ਜਾ ਰਹੀ ਮੋ ਕਉ ਸਤ ਗੁਰੂ ਦੀਉ ਹਾਏ ਬਤਾਈ ਰਹਾਉ ਸੇ ਦਸਾਦਕ ਵਰ ਜਖ ਕੇ ਨਰ ਨਰ ਰਹੀ ਕਾਂਠ ਔਰ ਜਾਏ ਜਨ ਨਾਨਕ ਅੰਗ ਕੀਆ ਪ੍ਰਭ ਕਰਤਾ ਜਾਂ ਕੈ ਕੋਟ ਐਸੀ ਦਾਸਾਈ ਗੂਜਰੀ ਮਹਲਾ 5 ਆਪਜਸ ਮਿਟਾਇ ਹੋਵਾਏ जग ਕੀਰਤ ਦਰਗਹ ਬੈਸਣ ਪਾਈਐ ਜਮ ਕੀ ਤਰਾਸ ਨਾਸ ਹੋਏ ਖਿੰਮਹੈ ਸੁਖ ਆਨੰਦ ਸੇਤੀ ਘਰ ਜਾਈਐ ਜਾਂ ਤੇ ਕਾਲ ਨ ਬਿਰਥੀ ਜਾਈਐ आठ पहर सिमरो प्रब अपना मन तन सदा तिहाई रहाओ मोहे सारना दीन दुख भंजन तू दे सोई प्रब पाईय चरण कमल नानक रंग राती हर दास है पै ज रखाई बुजरी महला पांचवा ਬਿਸੰਪਰ ਜੀਨ ਕੋ ਦਾਤਾ ਭਗਤ ਭਰੀ ਪੰਡਾਰ ਜਾਂ ਕੀ ਸੇਵਾ ਨਿਫਲ ਨਾ ਹੋਵਤ ਖਿਨ ਮਹ ਕਰਈ ਉਦਾਰ ਮਨ ਮੇਰੀ ਚਰਨ ਕਮਲ ਸੰਗ ਰਾਚ ਸਗਲ ਜੀ ਜਾਂ ਕਉ ਅਰਧ ਹੈ ਤਾਹੂ ਕਉ ਤੂੰ ਜਾਚ ਰਹਾਓ ਨਾਨਕ ਸਰਣ ਤੁਮਾਰੀ ਕਰਤੀ ਤੂੰ ਪ੍ਰਭ ਪ੍ਰਾਣ ਆਧਾਰ ਹੋਏ ਸਹਾਈ ਜਿਸ ਤੂੰ ਰਾਖਾ ਹੈ ਤਿਸ ਕਹਾ ਕਰੈ ਸੰਸਾਰ ਗੂਜਰੀ ਮਹਲਾ ਪੰਜਵਾਂ ਜਨਕੀ ਪਾਇ ਜਸਵਾਰੀ ਆਪ ਹਰ ਹਰ ਨਾਮ ਦੀਓ ਗੁਰ ਆਵਖਦ ਉਤਰ ਗਇਓ ਸਭ ਤਾਪ ਰਹਾਓ ਹਰ ਗੋਬਿੰਦ ਰਖਿਓ ਪਰਮੇਸ਼ਰ ਆਪਣੀ ਕਿਰਪਾ ਤਾਰ ਮਿਟੀ ਬਿਆਦ ਸਰਬ ਸੁਖ ਹੋਈ ਹਰ ਗੁਣ ਸਦਾ ਵਿਚਾਰ ਅੰਗੀਕਾਰ ਕਿਓ ਮੇਰਾ ਕਰਤਾ ਗੁਰ ਪੂਰੇ ਕੀ ਵਡਿਆਈ ਆਵਚਲ ਨੀਵ ਧਰੀ ਗੁਰ ਨਾਨਕ ਨਿਤ ਨਿਤ ਚੜਐ ਸਵਾਈ ਊਜਰੀ ਮਹਲਾ 5 ਕਬਹੂ ਹਰ ਸਿਓ ਚੀਤ ਨਾ ਲਾਇਓ ਧੰਦਾ ਕਰਤ ਬਿਹਾਨੀ ਆਉਦਾ ਹੈ ਗੁਣ ਨਿਦ ਨਾਮ ਨਾ ਗਾਇਓ ਰਹਾਓ ਕਾਉਡੀ ਕਾਉਡੀ ਜੋਰ ਤ ਕਪਟੇ ਅਨਕ ਜੁਗਤ ਕਰਤਾਯੋ ਬੇਸਰਤ ਪ੍ਰਾਪ ਕੀਤੀ ਦੁਖ ਗਨਿਯਾ ਹੈ ਮਹਾ ਮੋਹਨੀ ਖਾਇੋ ਕਰਹੋ ਅਨਗ੍ਰਹੋ ਸੁਆਮੀ ਮੇਰੀ ਗਨਹੋ ਨਾ ਮੋਹਿ ਕਮਾਇੋ ਗੋਬਿੰਦ ਦਇਆਲ ਕਿਰਪਾਲ ਸੁਖ ਸਾਗਰ ਨਾਨਕ ਹਰ ਸਰਣਾਯੋ ਬੂਜਰੀ ਮਹਲਾ 5 ਵਾ ਰਸਨਾ RAM RAM RAVANT ਛੋੜ ਆਨ ਬਿਵਹਾਰ ਮਿਥਿਆ ਭਜ ਸਦਾ ਭਗਵੰਤ ਰਹਾਓ ਨਾਮ ਏਕ ਆਧਾਰ ਭਗਤ ਈਤ ਆਗਟਿਕ ਕਰ ਕਿਰਪਾ ਗੋਬਿੰਦ ਦਿਆ ਗੁਰ ਗਿਆਨ ਬੁੱਧ ਬਵਿਕ ਕਰਨ ਕਾਰਨ ਸਮਰਥ ਸ੍ਰੀ ਧਰ ਸਰਨ ਤਾਂ ਕੀ ਗਾਹੀ ਮੁਕਤ ਜੁਗਤ ਰਵਾਲ ਸਾਧੂ ਨਾਨਕ ਹਰ ਨਿਦਲਹੀ